ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਬਹੁਤ ਟਾਈਮ ਬਾਅਦ ਚੈਨਲ ਆਪਣਾ ਦੁਬਾਰੇ ਚੱਲਿਆ। ਸਾਲ ਦਾ ਗੈਪ ਪੈ ਗਿਆ। ਸਾਲ 'ਚ ਕੁਛ ਨਵੇਂ ਕੰਮ ਕਾਰ ਚਲਾਏ ਆ। ਟਰੈਕਟਰ ਮੋਡੀਫਿਕੇਸ਼ਨ ਦਾ ਕੰਮ ਚਲਾਇਆ ਆਪਾਂ, ਕਿਉਂਕਿ ਟਰੈਕਟਰਾਂ ਦਾ ਕੰਮ ਤਾਂ 18-19 ਸਾਲ ਤੋਂ 20 ਸਾਲ ਹੀ ਹੋ ਗਏ ਨੇ ਕਰੀ ਜਾਂਦੇ ਆ। ਪਹਿਲਾਂ ਤੋੜਨ ਵਾਲਾ ਕਰਦੇ ਸੀ, ਹੁਣ ਨਾਲ ਜੋੜਨ ਵਾਲਾ ਵੀ ਕੀਤਾ। ਉਮੀਦ ਹੈ ਸਟਾਰਟਿੰਗ ਹੈ ਫੋਰਡ ਦੀ ਵੀਡੀਓ ਪਾਉਣ ਲੱਗਿਆ, ਤੁਹਾਨੂੰ ਪਸੰਦ ਆਊਗੀ। ਕਿਸੇ ਵੀਰ ਨੇ, ਜਿਵੇਂ ਆਪਾਂ ਟੂਰਨਾਮੈਂਟਾਂ ਦਿੰਦੇ ਆ, ਬਾਜ਼ੀਆਂ ਦਿੰਦੇ ਆ, ਜਾਂ ਕਿਸੇ ਸ਼ੌਂਕੀ ਤੌਰ 'ਤੇ ਫੋਰਡ ਜਾਂ ਹੋਰ ਟਰੈਕਟਰ ਤਿਆਰ ਕਰਾਉਣਾ, ਡੈਂਟਿੰਗ ਪੈਂਟਿੰਗ ਮਕੈਨਿਕ ਸਾਰਾ ਪ੍ਰਬੰਧ ਕੀਤਾ ਆਪਾਂ। ਹੁਣ ਫੋਰਡ ਦੀ ਤਿਆਰੀ ਚੱਲੀ ਜਾਂਦੀ ਹੈ, ਪਾਉਣਾ ਵੀਡੀਓ ਤੁਹਾਨੂੰ ਵਿੱਚ, ਦੇਖ ਕੇ ਦੱਸਿਓ ਕਿੱਦਾਂ ਲੱਗੂਗੀ। ਰੰਗ ਲਾਉਣ ਦਾ ਫਾਇਦਾ, ਇਕੱਲਾ ਇਕੱਲਾ ਅੱਖਰ ਬਾਹਰ ਆ ਗਿਆ, ਨਹੀਂ ਆ ਅੱਖਰ ਦੀਦੇ ਨਹੀਂ ਹੁੰਦੇ। ਫੋਰਡ ਆਪਣਾ ਤਿਆਰ ਆ ਜੀ। ਟਾਇਰ ਨਵੇਂ, ਜਗਾਲ ਨਹੀਂ ਪੈਂਦੀ। ਰੈਡ ਐਕਸਾਈਡ ਮਾਰਿਆ ਮਗਰਾਟਾਂ ਤੇ ਵੀ, ਕੱਲ ਨੂੰ ਜਗਾਲ ਨਾ ਆਵੇ। ਜਦੋਂ ਆਪਾਂ ਰੈਡ ਐਕਸਾਈਡ ਨਹੀਂ ਮਾਰਦੇ, ਸਾਹਮਣੇ ਸਿੱਧੀ ਰੰਗ ਮਾਰ ਦਿੰਦੇ ਆ, ਉਹਦੇ ਵਜ੍ਹਾ ਨਾਲ ਜਗਾਲ ਆ ਜਾਂਦੀ ਆ, ਥੱਲੇ ਜਗਾਲ ਨਹੀਂ ਉੱਠੂਗੀ ਕੱਲ ਨੂੰ। ਸਾਰੇ ਟਰੈਕਟਰ ਤੇ ਰੈਡ ਐਕਸਾਈਡ ਮਾਰਿਆ। ਇਹ ਜਿਹੜਾ ਐਂਟੀ ਰਸਟ ਹੁੰਦਾ ਏ, ਜਗਾਲ ਨਹੀਂ ਆਊਗੀ। ਸਟਾਰਟਿੰਗ ਇੱਥੋਂ ਕੀਤੀ, ਰੈਡ ਐਕਸਾਈਡ ਮਾਰ ਕੇ ਸਾਰਾ ਰੰਗ ਲਾ ਕੇ, ਇਸ ਤੋਂ ਬਾਅਦ ਬਚੂ ਆਸਤਰ, ਫਿਰ 3 ਕੋਟ ਰੰਗ ਦੇ, ਫਿਰ ਬਣੂਗਾ ਜੀ ਇਹ ਟਰੈਕਟਰ ਫੋਰਡ ਨੀਲਾ।